अस्सलामुअलैकुम नादरीन, टी टाइम में एक बार फिर खुश आमदीद। तुम सोच दो होगे यार केड़ा डेली वाला टी टाइम आ जिहड़ा हर चार के दिन पांच दिन छुट्टी करके अगले दिन आके कहिंदे आ हुण नादरीन असीं रूटीन ना करिया करांगे। हाँ वैसे मैं जिड्डे होर कोई होवे ना तो कहे चलो निकलो आओ तुसीं कि दूजे दिन। अच्छा जी, थ्री गल्लां तीन गल्लां मैं तुहानूं करनियां ने इस शो दे विच। इन्हां दा कोई तल्लक नहीं है, मैं सिर्फ पूरियां कीतियां, जगह खाली जगह पूरी कीती, बस मैं ते तुसीं हां बस। ठीक है जी, पहली गल सब तो ये सर के मुहर्रम लंघ के गए ने, मतलब हाले भी मुहर्रम ही ने। बहुत सारे लोगों का यह कि यार मैं स्टार्ट दे एक दो दिन जेडे ना पहली मरम दूसरा मरम मैं टी टाइम अपलोड किया, थले बहुत सारे भरावों ने दोस्तों ने कहा यार मुहर्रम ने कुछ ख्याल करो, मुहर्रम ने कुछ ख्याल करो। खैर असी अपलोडिंग बिल्कुल पाँच छः दिन सात दिन तुझे देख लो असी नहीं कोई ऐसी की अपलोडिंग। वो वजह एक मैं तुम दसन लगा कि पहले पहले ऐसी कि मैं नाथ शरीफ भी असी इतने अपलोड कर लें या कोई इस तरह का इस्लामिक भी कर लें। फिर कुछ देर पहले ना मैं सोचा कि यार कॉमेडी चैनल आ सारे हर शो दे विच तेरा मूँह इंज तेरा फलाना इंज तू इंज डांस भी असी करीदा, मतलब डांस भी हुंदा कदे साल गिरा ते कदे कुछ कदे यानी बहुत एक थिएटर थिएटर टाइप निजाम आ साडा। ठीक है जी, तो मैनू इन्नी अच्छा लगा कि यार एक मिसाल असी इंज करके ते शो आया तो असी चुगता मार रहे हैं एक दूजे नूं फिटे मूँह तेरा लख दी फलाने दी ऐ कैसा तेरा या एक दूजे कोई होर विच गल्लां कर रहे हैं तो एकदम 18 घंटे बाद है सोना सारा कुछ निज़ाम चेंज करके तबीयत भी जाली जी बना के अपनी एवं ही तो बाहरों आके तो लो जी। अस्सलाम वालेकुम नादरीन, सबसे पहले मुहर्रम शरीफ के एहतराम में आज हमने ये प्रोग्राम शुरू नहीं यार मेरे को नहीं हुंदा, मेरा जमीर नहीं गौरा किया, मैं तुहानूं सही दसा ठीक है ना, क्योंकि मैंने पता ना कि मैं ये सारा बनावटी करांगा ये शो का करके अंदरों आवांगा। ठीक है जी, जो इंज करके फड़ांगे ना स्टूडियो उदो यही कुछ ही हुंदा कि ओए तू मरे किदा दा कैसा पेंटर दे फटे वर्गी शर्ट पाया तू कैसा मूँह वेख फलाना, चलो जल्दी करो जल्दी कपड़े पाओ सूट पाओ जल्दी सूट पाओ कोई चक्कर नहीं। जो इंज करके बैठे लाइटा ऑन हुई कैमरे बैठे हुए पिछे हो जा थोड़ा मरे तू इंज और तू दाना च कैसा तेरा रंग आ परे थोड़ा अगे होके बह ए हुण कितना कैमरामैन ने कहा कि भी साजी ओके तो दस्ती मूँह तो 12 बजे ने तो नाल ही मुहर्रम उल हराम के इस मौके पर आज हमारे साथ जो नुहा खां मौजूद हैं। नदरीन आपको पता है दुनिया तो चलती रहती है तो इंज करके कट होया बिच उन्हें कहा जी कट थोड़ा तो उन्हें कहा इनू क्या थोड़ा पिछे होकर पाया कैमरे च नहीं आ रहा तो कट करके ना मर पिछे हो जा थोड़ा जहा जगह तत्ती जे काम कर लिया तो कर लिया करे चुप यार चुप ठहरो सीरियस मूव बनाओ सीरियस सीरियस ए मेरे को नहीं हुंदा मैनू इंज लगा कि यार नहीं होना चाहिए कुछ होर आ दो नंबर ही है। ठीक है ना, अच्छा इस तो ना मैं नहीं अपलोड किया कोई भी, हालांकि मेरे हज़ारा दोस्त ने जेडे नाथ खान ने नोहा पढ़ते ने फरीद आ मतलब काशफ हसनी आ साढ़े को असी कर सकते आराम नाल, लेकिन यार मैनू मैनू इंज लगा मेरे जहन च नादरीन गल आई कि एक थिएटर आ जिस तरह फैसलाबाद नरवा थिएटर आ सबीना लाहौर अलहमरा होर थिएटर ने यह हिसाब आ कि तुम सारा साल थिएटर पर बैठे हैं उत्थे तुसी डांस भी वेख रहे हो उत्थे तुसी जुगतां भी सुन रहे हो उत्थे तुसी सारा कुछ सुन रहे हो तो इंज करके पहली मरम आई है तो सारा कुछ तुसी उदां दा माहौल करके तो उही आर्टिस्ट या एक दो होर बुला के उही जिथे वह पैंदे सी सामने भी उही बैठे ने कुर्सियां दे तो उस ही थिएटर के उत्ते कोई नोहा पढ़ रहा तो तुसी सुभान अल्लाह समाजा भी हो करैक्टर भी हो मतलब सोहना इंज करके ठीक 14 घंटे बाद 14 घंटे भी नहीं मतलब इंज करके खत्म हो गई तो अगले ने क्योंकि वो प्रोग्राम पहले ही तैयार किए होंगे ने असी वो मुहर्रम जिहड़े तुसी वेख रहे होंगे ना वो तुसी वो वेख रहे हो ना कि असी यह प्रोग्राम कर रहे हैं नोखा पढ़ रहे हैं लेकिन बाकी दिन असी मुहर्रम तो जिहड़ा 11वीं 12वीं 13वीं 14वीं तो बाद प्रोग्राम अपलोड करने ना उहदी रिकॉर्डिंग नाल हो रही होंदी है किते ना किते एवें नहीं 7 घंटे बाद ही आ जांदा फैसल रामे फरीद साबरी के घर की छत गिर गई और कोई नुकसान नहीं हुआ एवं नहीं आ जाता 14 घंटे बाद पहले रिकॉर्ड हो के एडिट हो के पिया सारा कुछ सही है। वो मेरे को नहीं भाजी मैं तुम सिर्फ नैक्सट भी सुन लो नैक्सट कोई इस चैनल पर इस मेरे चैनल पर क्योंकि प्योर कॉमेडी चैनल है
ਇਹਦੇ 'ਤੇ ਜੁਗਤਾਂ ਹੁੰਦੀਆਂ ਨੇ, ਇਹਦੇ 'ਤੇ ਡਾਂਸ ਹੁੰਦਾ ਹੈ ਅਤੇ ਸ਼ੁਗਲ ਮੇਲਾ ਹੁੰਦਾ, ਇਹਦੇ 'ਤੇ ਸਾਰਾ ਕੁਛ ਹੁੰਦਾ ਜਿਹੜਾ ਇੱਕ ਸਿਰਫ ਕੌਮੇਡੀ ਦੇ ਹਵਾਲੇ ਨਾਲ ਹੁੰਦਾ। ਅਤੇ ਉਹ ਇੱਕ ਮੈਨੂੰ ਆਪਣਾ ਆਪ, ਮੈਂ ਕਿਸੇ ਨੂੰ ਨਹੀਂ ਕਹਿ ਰਿਹਾ, ਮੈਨੂੰ ਆਪਣਾ ਆਪ ਇੱਕ ਫਸਲੀ ਪਟੇਰਾ ਟਾਈਪ ਜਿਹਾ ਮੈਨੂੰ ਲੱਗਾ ਕਿ ਵੀ ਇੰਝ ਕਰਕੇ ਅੱਛਾ ਯਾਰ ਹੋਏ ਮਰਮ ਆ ਗਏ ਨੇ, ਕੀ ਕਰੀਏ, ਇਹ ਵੀ ਕਰਨਾ ਵੋ ਵੀ ਕਰਨਾ, ਚਲੋ ਸਵੇਰ ਨੂੰ ਇੱਦਾਂ ਕਰਦੇ ਹਾਂ, ਸੂਟ ਕੱਢੋ ਕਾਲੇ, ਲਾਈਟਾਂ ਲਾਓ ਪਿੱਛੇ ਥੋੜ੍ਹਾ ਜਿਹਾ, ਇਹਦੇ ਵਿੱਚ ਲਾਲ ਲਾਈਟਾਂ ਲਾ ਕੇ ਇਹਨੂੰ ਦਰਖਤ ਜਿਹਾ ਬਣਾਓ ਅਤੇ ਬਹਿ ਕੇ, ਅਤੇ ਤੈਨੂੰ ਯਾਦ ਆ ਕਨੋਹਾ, ਉਹਨੂੰ ਯਾਦ ਆ, ਨਹੀਂ ਤਾਂ ਯਾਰ ਮਾਨੇ ਨੂੰ ਫੜ ਲਈ, ਨਹੀਂ ਤਾਂ ਉਹਨੂੰ ਫੜ ਲਈ, ਬਹਿ ਕੇ ਨਾ ਉਹ ਕੰਮ ਸ਼ੁਰੂ ਕਰਦੇ ਆ। ਅਜ਼ਾਨ ਹੋ ਰਹੀ ਇੱਕ ਮਿੰਟ ਦਾ, ਸਹੀ ਗੱਲ, ਅਫਰੀਦ ਨੇ ਜਦੋਂ ਨੋਹਰ ਗਾ, ਮੈਂ ਕਿਹਾ ਅਜ਼ਾਨ ਹੋ ਰਹੀ। ਹਾਂਜੀ, ਅੱਛਾ ਜੀ, ਗੱਲ ਹੋ ਰਹੀ ਸੀ ਕਿ ਮੇਰਾ ਨਾਜ਼ਰੀਨ ਨਹੀਂ ਦਿਲ ਮੰਨਿਆ, ਹਾਲਾਂਕਿ ਇੱਕ ਇਹਨਾਂ ਦਾ ਚੈਨਲ ਆ ਫਰੀਦ ਫੈਸਲ ਫਰੀਦ ਔਫੀਸ਼ਲ, ਇਹਨਾਂ ਨੂੰ ਮੈਂ ਨਹੀਂ ਰੋਕਿਆ, ਮੈਂ ਇਹਨਾਂ ਨੂੰ ਕਿਹਾ ਯਾਰ ਕਿ ਮੈਂ, ਤੁਸੀਂ ਤੁਹਾਡਾ ਆਪਣਾ ਇੱਕ ਚੈਨਲ ਆ, ਤੁਹਾਡਾ ਆਪਣਾ ਇੱਕ ਸਿਲਸਿਲਾ, ਤੁਸੀਂ ਜੋ ਦਿਲ ਕਰਦਾ ਉੱਤੇ ਕਰੋ, ਮੈਂ ਆਪਣਾ ਸਜਾਦ ਜਨੀ ਔਫੀਸ਼ਲ 'ਤੇ ਮੈਂ ਮੇਰਾ ਨਹੀਂ ਦਿਲ ਕਰ ਰਿਹਾ। ਹਾਂ, ਮੇਰਾ ਦਿਲ ਕਰ ਰਿਹਾ, ਮੈਂ ਮਤਲਬ ਨਜ਼ਰ ਨਿਆਜ਼ ਕਰਾਂ, ਮੈਂ ਉਹਦੇ ਹਵਾਲੇ ਨਾਲ, ਮੁਹਰਮ ਦੇ ਹਵਾਲੇ ਨਾਲ ਜੋ ਦਿਲ ਕਰਦਾ ਮੈਂ ਕਰਾਂ, ਲੇਕਿਨ ਉਹ ਇੱਕ ਮੇਰਾ ਤਾਂ ਅੱਲਾ ਦਾ ਮਾਮਲਾ ਹੈ, ਜਾਂ ਮੈਂ ਐਵੇਂ ਵੀਡੀਓ 'ਤੇ ਆ ਕੇ, ਯਾਨੀ ਯਾਰ ਸਾਰਾ ਕੁਛ ਭਾਵੇਂ ਠੀਕ ਵੀ ਹੈ ਨਾ, ਮਤਲਬ ਮੇਰਾ ਇੱਕ ਜ਼ਾਤੀ ਮੈਂ ਮੁਤਮਿਨ ਨਹੀਂ ਸੀ ਹੈਗਾ, ਮੈਨੂੰ ਇੰਝ ਲੱਗਦਾ ਸੀ ਕਿ ਨਹੀਂ ਯਾਰ ਇਸ ਚੈਨਲ 'ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਪਹਿਲੇ ਅਸੀਂ ਨਾਤਾਂ ਵਗੈਰਾ ਕਰਦੇ ਰਹੇ, ਅਸੀਂ ਰਮਜ਼ਾਨ ਦੇ ਵਿੱਚ ਨਾਜ਼ ਸ਼ਰੀਫ ਦਾ ਵੀ ਕਰਦੇ ਰਹੇ, ਲੇਕਿਨ ਉਦੋਂ ਮੇਰੀ ਥੋੜ੍ਹੀ ਜਿਹੀ ਥਿੰਕਿੰਗ ਹੋਰ ਸੀ, ਹੁਣ ਮੇਰੀ ਚੇਂਜ ਹੋ ਗਈ। ਹਾਂ, ਅਸੀਂ ਇੱਕ ਚੈਨਲ ਹੋਰ ਬਣਾ ਲਾਂਗੇ ਅਗਰ ਜ਼ਰੂਰਤ ਪਈ, ਇਸਲਾਮਿਕ ਚੈਨਲ ਇੱਕ ਬਣਾ ਲਾਂਗੇ, ਉਹਦੇ 'ਤੇ ਨਾਤ ਨੋਹਾ ਕਸੀਦਾ, ਉਹਦੇ 'ਤੇ ਤਲਾਵਤ, ਉਹਦੇ 'ਤੇ ਇਸਲਾਮਿਕ, ਅਸੀਂ ਉਹ ਕਰ ਲਾਂਗੇ। ਇਸ ਚੈਨਲ ਦੇ ਉੱਤੇ ਨੈਕਸਟ ਸਿਆਸੀ ਕੋਈ ਗੱਲਬਾਤ ਜਾਂ ਕੋਈ ਇਸਲਾਮਿਕ, ਉਹ ਮੇਰੀ ਨਹੀਂ ਗੁਆਰਾ ਕਰ ਰਿਹਾ, ਮੈਂ ਤੁਹਾਨੂੰ ਸਹੀ ਦੱਸਾਂ ਸਿਲਸਿਲਾ। ਇਸ ਵਜ੍ਹਾ ਤੋਂ 5-6 ਦਿਨ ਜਿਹੜੇ ਨੇ ਨਾ, ਉਹ ਮੈਂ ਕੋਈ ਪ੍ਰੋਗਰਾਮ ਅਪਲੋਡ ਨਹੀਂ ਕੀਤਾ। ਇਹਨਾਂ ਨੇ ਅਲੱਗ, ਇਹਨੇ ਮੈਨੂੰ ਕਿਹਾ ਕਿ ਸਾਜੀ ਮੈਂ ਇੱਕ ਕਲਾਮ ਪੜ੍ਹ ਕੇ, ਅਤੇ ਮੈਂ ਕਿਹਾ ਹਾਂ ਤੂੰ ਕਰ ਲਾ। ਇਹਨੇ ਫਿਰ ਵੀਡੀਓ ਬਣਾਈ, ਉਹਦਾ ਆਡੀਓ ਵੀਡੀਓ ਕੀਤਾ ਨੇ ਆਪਣੇ ਚੈਨਲ 'ਤੇ, ਉਹ ਤੁਸੀਂ ਬੜਾ ਐਪਰੀਸ਼ੀਏਟ ਕੀਤਾ, ਨੋ ਇਸ਼ੂ। ਲੇਕਿਨ ਮੇਰਾ ਨਹੀਂ ਇਹ ਕਰ ਰਿਹਾ ਕਿ ਮੈਂ ਇਸ ਤਰ੍ਹਾਂ ਕਰਾਂ, ਮੈਨੂੰ ਇੰਝ ਲੱਗਦਾ ਕਿ ਸਾਡਾ ਵੀ ਥੀਏਟਰ ਹੀ ਹੈ ਨਾ, ਉਹੀ ਹਿਸਾਬ ਆ ਨਾ ਕਿ ਇਹ ਤੁਸੀਂ ਔਨਲਾਈਨ ਥੀਏਟਰ ਵੇਖ ਰਹੇ ਹੋ, ਉੱਥੇ ਤੁਸੀਂ ਸਾਹਮਣੇ ਬਹਿ ਕੇ ਕੁਰਸੀਆਂ 'ਤੇ ਵੇਖ ਰਹੇ ਹੋ। ਇਹ ਵੀ ਇੱਕ ਇਹਤਰਾਮ ਦੀ, ਮੈਂ ਇਹਤਰਾਮ ਦੀ ਵਜ੍ਹਾ ਤੋਂ ਗੱਲ ਕਰ ਰਿਹਾ ਕਿ ਯਾਰ ਮੇਰਾ ਨਹੀਂ ਜ਼ਮੀਰ ਮੰਨਿਆ, ਮੈਂ ਕਿਹਾ ਕਿ ਯਾਰ ਹਾਂ ਮੈਂ ਉਹ 'ਚ ਨਜ਼ਰ ਨਿਆਜ਼ ਕਰਦਿਆਂ, ਕੋਈ ਦੇਗ ਪਕਾ ਕੇ ਵੰਡਦਿਆਂ, ਕਿਸੇ ਵੈਸੇ ਹੀ ਦੀ ਮਦਦ ਕਰਦਿਆਂ, ਕਿਤੇ 4 ਬੰਦਿਆਂ 'ਚ ਬਹਿ ਕੇ ਅਸੀਂ ਉਹ ਡਿਸਕਸ ਕਰ ਲਈਏ, ਠੀਕ ਆ। ਲੇਕਿਨ ਜੀ ਤੁਸੀਂ ਇਹ ਦੱਸੋ, ਪੂਰੇ ਪਾਕਿਸਤਾਨ ਦੇ ਚੈਨਲ ਜਿਹੜੇ ਨੇ ਉਹ ਕਰਦੇ ਨੇ ਟੀਵੀ ਚੈਨਲ, ਟੀਵੀ ਚੈਨਲ, ਯੂਟਿਊਬ ਚੈਨਲ, ਟੀਵੀ ਚੈਨਲ ਇੱਕ ਪ੍ਰੋਪਰ ਕਾਮੇਡੀ ਥਾਪ ਨਹੀਂ ਲੱਗੀ ਹੁੰਦੀ ਉਹਨਾਂ 'ਤੇ, ਉਹ ਕਿਸੇ ਇੱਕ ਟੋਪਿਕ ਦੇ ਉੱਪਰ ਨਹੀਂ ਹੁੰਦਾ ਕੋਈ ਵੀ ਚੈਨਲ। ਹਾਂ, ਹੁਣ ਤੈਨੂੰ ਮੈਂ ਦੱਸਦਾ, ਕਾਰਟੂਨ ਨੈਟਵਰਕ ਇੱਕ ਚੈਨਲ ਆ, ਕਾਰਟੂਨ ਨੈਟਵਰਕ, ਤੂੰ ਇੱਕ ਚੈਨਲ ਬਣਾ ਲਵੇ ਪਾਕਿਸਤਾਨ 'ਚ ਕਾਰਟੂਨ ਨੈਟਵਰਕ, ਜਿੱਥੇ 24 ਘੰਟੇ ਸਿਰਫ ਕਾਰਟੂਨ ਚੱਲਣ, ਤੂੰ ਮੁਹਰਮਾਂ ਦੇ ਵਿੱਚ ਕਾਰਟੂਨ ਬੰਦ ਕਰਕੇ ਉੱਥੇ ਚਲਾਏਗਾ ਕਸੀਦੇ ਨੂੰ, ਉਹ ਚਲਾਓਗੇ ਤੁਸੀਂ, ਤੁਹਾਡਾ ਆਪਣਾ ਚੈਨਲ ਹੋਵੇ ਕਾਰਟੂਨ ਨੈਟਵਰਕ, ਸਾਰਾ ਸਾਲ ਕਾਰਟੂਨ ਚੱਲਣ, ਮੁਹਰਮਾਂ 'ਚ ਜਾਂ ਈਦ ਮਿਲਾਦ ਨਬੀ 'ਤੇ ਜਾਂ ਕੋਈ ਜਿਹੜਾ ਇਸਲਾਮੀ ਇਵੈਂਟ ਆ, ਤੁਸੀਂ ਕਾਰਟੂਨ ਖਤਮ ਕਰਕੇ ਉੱਥੇ ਉੱਦਾਂ ਦਾ ਸੈੱਟ ਲਾ ਕੇ ਕਰੋਗੇ ਕਾਰਟੂਨ ਵਾਲੇ ਚੈਨਲ 'ਤੇ, ਕਿੱਦਾਂ ਦਾ ਲੱਗੇਗਾ ਕਾਰਟੂਨ ਨੈਟਵਰਕ ਲਿਖਿਆ ਅਤੇ ਥੱਲੇ ਚੱਲ ਰਿਹਾ। ਉਹ ਚੈਨਲਾਂ ਦਾ ਫਾਰਮੈਟ ਇਹ ਨਹੀਂ ਹੈਗਾ, ਸਾਡਾ ਫਾਰਮੈਟ ਕਾਮੇਡੀ ਆ, ਸਾਡੇ ਕੋਲ ਧੱਕੇ ਨਾਲ ਹੀ ਕਾਮੇਡੀ ਹੋ ਜਾਂਦੀ, ਅਸੀਂ ਸੀਰੀਅਸ ਵੀ ਗੱਲ ਕਰਨ ਪਈਏ ਸਾਡੇ ਕੋਲ ਧੱਕੇ ਨਾਲ, ਇੱਕ ਉਹ ਇੱਕ ਕਰੈਕਟਰ ਬਿਲਡ ਹੋ ਗਿਆ ਨਾ ਸਾਡੇ ਇਸ ਤਰ੍ਹਾਂ ਦੇ। ਅਤੇ ਸਿੰਪਲ ਜਿਹੀ ਗੱਲ ਇਹ ਹੈ ਕਿ ਇਸ ਤੋਂ ਉਹ ਜਿਹੜੇ ਮੇਰੇ ਭਰਾ, ਉਹ ਜਿਹੜੇ ਲੋਕ ਜਿਹੜੇ ਇਹ ਸੋਚਦੇ ਹੋਣ ਕਿ ਜੀ ਲਓ ਜੀ ਮਰਮ ਆਏ ਨੇ ਅਤੇ ਮਤਲਬ ਕੋਈ ਮਰਮਾਂ ਦਾ ਕੋਈ ਐਸਾ ਸਿਲਸਿਲਾ ਨਹੀਂ, ਉਹਦੀ ਭੈਣ ਇਹ ਵਜ੍ਹਾ ਸੀ ਕਿ ਮੈਂ ਸਰ ਮੇਰਾ ਜ਼ਮੀਰ ਨਹੀਂ ਗੁਆਰਾ ਕੀਤਾ, ਵੈਸੇ ਅਸੀਂ ਰਾਤ ਨੂੰ ਜਾਂਦੇ ਰਹੇ ਹਾਂ, ਬਹਿੰਦੇ ਰਹੇ ਹਾਂ, ਕਿੰਨੇ ਦਿਨ ਪਿਛਲੇ ਇਸੇ ਟੋਪਿਕ 'ਤੇ ਅਸੀਂ ਇਹੀ ਡਿਸਕਸ ਕਰਦੇ ਰਹੇ, ਇਹੀ ਕਰਦੇ ਰਹੇ ਭੈਣ, ਠੀਕ ਹੈ ਜੀ। ਉਹ ਸਾਡਾ ਆਪਣਾ ਇੱਕ ਜ਼ਾਤੀ ਮਾਮਲਾ ਸੀ, ਉਹ ਤੁਸੀਂ ਕਿ ਅਸੀਂ ਸਾਰਾ ਕੁਛ ਕੀਤਾ ਜੋ ਦੇ ਲੋ ਜਿੰਨਾ ਕੁ ਅਸੀਂ ਕਰ ਸਕਦੇ ਸੀ ਕੋਸ਼ਿਸ਼ ਕੀਤੀ, ਠੀਕ ਆ। ਲੇਕਿਨ ਇਹ ਜਿਹੜਾ ਚੈਨਲ 'ਤੇ ਇਹ ਮੈਨੂੰ ਨਹੀਂ ਸਹੀ ਲੱਗਾ, ਅਤੇ ਇਹ ਮੇਰੀ ਆਪਣੀ ਸੋਚ ਸੀ, ਤੁਸੀਂ ਐਗਰੀ ਕਰੋ ਨਾ ਕਰੋ, ਲੇਕਿਨ ਮੇਰੀ ਆਪਣੀ ਸੋਚ ਸੀ। ਨਹੀਂ, ਸਿਆਸਤ 'ਤੇ ਗੱਲ ਇੱਕ ਹੁੰਦੀ ਹੈ ਕਾਮੇਡੀ ਦੇ ਹਿਸਾਬ ਨਾਲ, ਸਾਡਾ ਕਾਮੇਡੀ ਚੈਨਲ ਹੈ ਨਾ, ਕਾਮੇਡੀ ਦੇ ਵਿੱਚ ਅਸੀਂ ਸਿਆਸਤ 'ਤੇ ਗੱਲ ਕਰ ਸਕਦੇ ਹਾਂ, ਹਲਕੀ ਫੁਲਕੀ ਕਰ ਦਿੱਤੀ ਕਿ ਇੱਕ ਨਾਈ ਸੀ ਤੇ ਸਦਰ ਬਣ ਗਿਆ, ਗਵਰਨਰ ਬਣ ਗਿਆ, ਉਹ ਇੱਕ ਯੁੱਗ ਤੇ ਇੱਕ ਪਿਓਰ ਬਹਿ ਕੇ ਅਸੀਂ ਕਹੀਏ ਲਓ ਜੀ ਤੈਨੂੰ ਪਤਾ ਇਮਰਾਨ ਖਾਨ ਨੇ ਇੱਦਾਂ ਕੀਤਾ, ਤੂੰ ਕਹਿੰਦੇ ਨੇ ਜੀ ਨਵਾਜ਼ ਸ਼ਰੀਫ ਸਹੀ ਆ, ਉਹ ਕਹਿੰਦੇ ਨੇ ਜੀ ਜ਼ਰਦਾਰੀ ਸਹੀ ਆ, ਮੈਂ ਕਹਿੰਦੇ ਜੀ ਇਮਰਾਨ ਖਾਨ ਨਾਲ ਜ਼ਿਆਦਤੀ ਹੋਈ, ਔਰ ਸੀਰੀਅਸ ਟੋਪਿਕ ਤੇ ਗੱਲ ਔਰ ਜਿਹਦੇ 'ਚ ਕੋਈ ਗੱਲਬਾਤ, ਉਹ ਨਹੀਂ ਠੀਕ ਆ। ਅੱਛਾ, ਫਿਰ ਨਾਥ ਹੋ ਗਈ ਜਾਂ ਕੋਈ ਐਸਾ ਕਲਾਮ ਇਸਲਾਮਿਕ ਹੋ ਗਿਆ, ਉਹ ਕਿਤੇ ਐਸਾ ਹੋ ਜਾਂਦਾ ਕੋਈ ਬੰਦਾ ਐਸਾ ਮਿਲਣ, ਮੈਂ ਕਈਆਂ ਸ਼ੋਆਂ 'ਚ ਮੈਂ ਕਿਸੇ ਨੂੰ ਕਿਹਾ ਕਿ ਯਾਰ ਕੋਈ ਗਾਣਾ ਸੁਣਾ ਤੂੰ ਸਿੰਗਰ, ਉਹਨੇ ਕਿਹਾ ਜੀ ਮੈਨੂੰ ਗਾਣਾ ਨਹੀਂ, ਨਾਥ ਆਉਂਦੀ, ਮੈਂ ਕਿਹਾ ਚੱਲ ਨਾਥ ਸੁਣਾ,
ਉਹ ਇੱਕ ਵਕਤੀ ਚੱਕਰ ਹੁੰਦਾ, ਲੇਕਿਨ ਇੱਕ ਪੂਰਾ ਇਹਤਮਾਮ ਕਰਕੇ ਈਵੈਂਟ ਬਣਾ ਕੇ ਉਹ ਮੈਂ ਨੈਕਸਟ ਇਸ ਚੈਨਲ ਤੇ ਕਰਨਾ ਵੀ ਨਹੀਂ, ਕਿਉਂਕਿ ਚੈਨਲ ਇਹਦਾ ਫਾਰਮੈਟ ਹੀ ਨਹੀਂ ਹੈਗਾ। ਮੈਨੂੰ ਇੰਝ ਲੱਗਦਾ ਕਿ ਯਾਰ ਇਹ ਗੁਸਤਾਖੀ ਹੈ, ਮੈਨੂੰ ਇਹ ਲੱਗਦਾ, ਮੈਂ ਸਿਰਫ ਆਪਣੀ ਜਾਤ ਦੀ ਗੱਲ ਕਰ ਰਿਹਾ, ਮੈਨੂੰ ਲੱਗਦਾ ਕਿ ਯਾਰ ਇਹ ਗੁਸਤਾਖੀ ਹੈ। ਐਸੇ ਜਗ੍ਹਾ ਤੇ ਬਹਿ ਕੇ ਅਸੀਂ ਇੱਕ ਦੂਜੇ ਦੀਆਂ ਮਾਵਾਂ ਭੈਣਾਂ ਪੂਣੀ ਦੀਆਂ ਹਿੱਡਨ ਤਰੀਕੇ ਦੇ ਨਾਲ, ਠੀਕ ਹੈ ਜੀ, ਜੁਗਤ ਮਾਰੀ ਦੀ ਤੇਰਾ ਮੂੰਹ ਇੰਜ, ਤੂੰ ਇੰਜ, ਆਹ ਇੱਕ ਉੱਥੇ ਹੀ ਬਹਿ ਕੇ ਅਸੀਂ ਐਵੇਂ ਇੱਕ ਮਤਲਬ ਕਿਉਂਕਿ ਕਾਰਵਾਈ ਬਸ ਬਸ ਉਹ ਨਹੀਂ ਸਾਰੇ ਨਹੀਂ ਅਸੀਂ, ਮੈਨੂੰ ਇਹ ਲੱਗ ਰਿਹਾ ਕਿ ਅਸੀਂ ਏਦਾਂ ਨਹੀਂ ਕਰਨਾ, ਇਹ ਗੱਲ ਸੀ, ਇੱਕ ਗੱਲ ਇਹ ਹੋ ਗਈ, ਠੀਕ ਹੈ ਜੀ। ਦੂਜੀ ਗੱਲ ਖਤਰਨਾਕ ਨਹੀਂ ਨਹੀਂ ਦੂਜੀ ਗੱਲ ਨਾਦਰੀ ਨੇ ਇਹ ਆ ਕਿ ਮੈਂ ਨਾ ਇਹ ਜਿਹੜਾ ਚੈਨਲ ਆ ਨਾ, ਮੈਂ ਤੁਹਾਨੂੰ ਸਹੀ ਦੱਸਾਂ, ਇਹ ਜਿਹੜਾ ਚੈਨਲ ਆ ਇਹ ਉਹ ਚੈਨਲ ਨਹੀਂ ਹੈਗਾ ਕਿ ਜਿਹਨੂੰ ਮੇਰੇ ਤੋਂ ਬਾਅਦ, ਜਿੱਦਾਂ ਮੈਂ ਅੱਗੇ ਵੀ ਕਿਹਾ ਸੀ ਕਿ ਮੇਰੇ ਤੋਂ ਬਾਅਦ ਉਹ ਮੇਰਾ ਪੁੱਤਰ, ਮੇਰਾ ਭਰਾ, ਮੇਰਾ ਪਿਓ, ਮੇਰਾ ਕਜ਼ਨ ਇਹਨੂੰ ਸੰਭਾਲ ਲਵੇ, ਜਿਵੇਂ ਤੁਹਾਡੀ ਇੱਕ ਦੁਕਾਨ ਹੁੰਦੀ ਕਿਸੇ ਚੀਜ਼ ਦੀ, ਜੁੱਤੀਆਂ ਦੀ ਦੁਕਾਨ ਆ, ਤੁਹਾਡਾ ਪੁੱਤਰ ਜਾਣ ਲੱਗ ਪਿਆ, 4 ਸਾਲ ਤੁਹਾਡਾ ਪੁੱਤਰ ਗਿਆ, ਤੁਸੀਂ ਹੱਕ ਵੀ ਹੋ ਗਏ ਅਤੇ ਪੁੱਤਰ ਨੇ ਅੱਗੋਂ ਸਾਂਭ ਲਿਆ, ਉਹਨੂੰ ਖਾਤੇ ਵੀ ਸਮਝ ਆ ਗਏ, ਅੱਛਾ ਇਹਦੇ ਕੋਲ ਮਹੀਨੇ ਲੈਣੇ, ਇਹਦੇ ਕੋਲ ਉਹ ਸਾਰੇ ਗਾਹਕਾਂ ਨੂੰ ਵੀ ਪਤਾ ਵੀ ਹੈ, ਅੱਛਾ ਇਹਦਾ ਪੁੱਤਰ ਆ, ਹੁਣ ਅਸੀਂ ਇਹਦੇ ਕੋਲ ਲੈ ਲਿਆ ਕਰਾਂਗੇ। ਇਹ ਚੈਨਲ ਉਹ ਨਹੀਂ ਹੈਗਾ, ਇਹ ਚੈਨਲ ਮੈਂ ਅੱਜ ਗਿਆ ਜਾਂ ਫੈਸਲ ਜਾਂ ਫਰੀਦ ਇੱਕ ਮਿਸਾਲ ਆ, ਫਰੀਦ ਚਲਾ ਗਿਆ ਤੇ ਚਲੋ ਮੈਂ ਕਿਸੇ ਹੋਰ ਨੂੰ ਬਿਠਾ ਲਿਆ, ਫੈਸਲ ਚਲਾ ਗਿਆ ਤੇ ਚਲੋ ਥੋੜਾ ਜਿਹਾ ਡਾਊਨ ਹੋ ਗਿਆ ਚੈਨਲ, ਕਿਉਂਕਿ ਇਹਦੀ ਕਮੀ ਤੇ ਇਹ ਆਪ ਵੀ ਨਹੀਂ ਪੂਰੀ ਕਰ ਸਕਦਾ, ਠੀਕ ਹੈ ਜੀ। ਤੇ ਮੈਂ ਅਗਰ ਚਲਾ ਗਿਆ ਤੇ ਇਹਨਾਂ ਨੇ ਰਲ ਮਿਲ ਕੇ ਕੋਈ ਕੰਮ ਸ਼ੁਰੂ ਕਰ ਲਿਆ ਹੋਰ, ਤੇ ਇਸ ਤਰ੍ਹਾਂ ਦਾ ਚੱਕਰ ਜਿਹੜਾ ਨਾ ਉਹ ਹੋ ਸਕਦਾ। ਲਿਆਦਾ ਉਹਦੇ ਲਈ ਮੈਂ ਸੋਚਿਆ ਕਿ ਯਾਰ ਇੱਕ ਬਿਜ਼ਨਸ ਐਸਾ ਕੀਤਾ ਜਾਏ ਕਿ ਜਿਹੜਾ ਸਾਡੇ ਤੋਂ ਬਾਅਦ ਵੀ ਜਿਹੜਾ ਮੇਰੀ ਫੈਮਿਲੀ ਆ, ਤੁਹਾਡੀ ਫੈਮਿਲੀ ਆ, ਸਿਕਿਓਰ ਹੋ, ਕੁਛ ਸਿਕਿਓਰ ਹੋ ਜੇ ਸਿਲਸਿਲਾ, ਕਿਉਂਕਿ ਹੁਣ ਤੁਹਾਨੂੰ ਮੈਂ ਚੈਨਲ ਬਣਾ ਦਿੱਤਾ ਨਾ, ਇਨਸ਼ਾਅੱਲਾ ਨਾਜ਼ਰੀਨ ਚੰਦ ਦਿਨਾਂ ਦੇ ਵਿੱਚ, ਜ਼ਿਆਦਾ ਜ਼ਿਆਦਾ ਕੋਈ ਮਹੀਨਾ ਲੱਗ ਜਾਏਗਾ, ਇੱਕ ਵੱਡੇ ਥਬੀਲੂ ਇਹਨਾਂ ਨੂੰ ਮਿਲਣਾ ਲੈਣੇ ਦੋਵਾਂ ਨੂੰ, ਮੈਂ ਤੁਹਾਨੂੰ ਪਹਿਲੇ ਦੱਸ ਸਬਸਕ੍ਰਾਈਬਰ ਦਾ ਕਹਿ ਦਿਓ ਜ਼ਰਾ, ਸਾਡੇ ਸਬਸਕ੍ਰਾਈਬਰ ਬਹੁਤ, ਮੈਂ ਅੱਜ ਤੱਕ ਆਪਣੇ ਦਾ ਨਹੀਂ ਕਿਹਾ, ਸਬਸਕ੍ਰਾਈਬਰ ਮੇਰਾ ਮੇਰਾ ਚੱਕਰ ਹੀ ਨਹੀਂ ਹੈਗਾ, ਸਾਨੂੰ ਜ਼ਰੂਰਤ ਹੈ ਨਾ ਹੁਣ। ਅੱਛਾ ਚਲੋ ਜੀ, ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਯਾਰ, ਯਾਰ ਮੇਰੀ ਗੱਲ ਸੁਣੋ, ਦੇਖੋ ਸਬਸਕ੍ਰਾਈਬਰ ਦਾ ਕੀ ਹੁੰਦਾ ਨਾਜ਼ਰੀਨ, ਮੈਂ ਤੁਹਾਨੂੰ ਦੱਸਦਾ, ਸਬਸਕ੍ਰਾਈਬਰ ਆਵਾਜ਼ ਆ ਨਹੀਂ ਹੋਣਾ, ਹੈਲੋ ਇੱਧਰ, ਇਹ ਆਵਾਜ਼ ਆ ਰਹੀ ਨਹੀਂ ਮੈਨੂੰ ਵਹਾਉਣੀ, ਮੈਂ ਇਹ ਸੁਣਨਾ ਹੀ ਪੈਣਾ ਮੇਰੀ ਗੱਲ, ਬੰਦ ਵੀ ਨਹੀਂ ਕਰਨਾ, ਹਾਂ ਇੰਜ ਹੋ ਜਾਣੀਆਂ ਉਂਗਲੀਆਂ ਜੇ ਬੰਦ ਕੀਤਾ ਹੋਣੀ ਵੀਡੀਓ, ਬਹੁਤ ਉੱਚੀ ਹੁੰਦੇ ਉਸਤਾਦ ਜੀ, ਹਾਂ ਮੈਂ ਤੁਹਾਨੂੰ ਦੱਸ ਦਿਆਂ ਇਹ ਆਵਾਜ਼ਾਰੀ ਮੈਨੂੰ ਨਹੀਂ ਵਹਾਉਣੀ, ਹੈ ਕਿ ਯਾਰ ਆ ਕੀ ਬੋਲਣ ਲੱਗ ਪੈਣਾ, ਚੁੱਪ ਕਰਕੇ ਸੁਣੋ ਬਸ, ਠੀਕ ਹੈ ਜੀ। ਤੇ ਕੀ ਮੈਂ ਕਹਿੰਦੇ ਸੀ, ਤੁਸੀਂ ਕਹਿ ਰਹੇ ਸੀ ਇਹ ਜਿਹੜੀਆਂ ਬੇਕਰੀਆਂ ਨਹੀਂ ਹੁੰਦੀਆਂ ਉਹਨਾਂ ਦੇ ਬਿਸਕਿਟ ਅਕਸਰ ਡੇਟ ਐਕਸਪਾਇਰ ਵੀ ਹੁੰਦੇ ਨੇ, ਹਾਂ ਤੇ ਉਹ ਤੁਸੀਂ ਜਦੋਂ ਬਿਸਕੁਟ ਲੈਣ ਜਾਓ ਨਾ, ਨਹੀਂ ਉਸਤਾਦ ਜੀ ਆ ਨਹੀਂ ਸੀ ਗੱਲ, ਚੈਨਲ ਦੀ ਗੱਲ ਕਰਨ ਦੇ ਸੀ ਸਾਡੇ ਚੈਨਲ ਦੀ, ਵੀ ਸਬਸਕ੍ਰਾਈਬਰ ਜਿਹੜਾ ਉਹਦਾ ਫਾਇਦਾ ਕੀ ਹੁੰਦਾ, ਹਾਂ ਸਬਸਕ੍ਰਾਈਬਰ ਜਿਹੜਾ ਨਾ ਜੀ, ਮੇਰੇ ਹਿਸਾਬ ਨਾਲ ਜਿੰਨੀ ਮੇਰਾ ਐਕਸਪੀਰੀਅੰਸ ਹੋਇਆ, ਉਹ ਕੋਈ ਐਡਾ ਜ਼ਿਆਦਾ ਉਹਦਾ ਕੋਈ ਕਾਊਂਟ ਨਹੀਂ ਕਰਦਾ ਵੀ ਜੀ ਮੇਰੇ ਮਿਲੀਅਨ ਵੀ ਤੇਰੇ ਮਿਲੀਅਨ ਸਬਸਕ੍ਰਾਈਬਰ ਹੋ ਗਏ ਨੇ, ਤੂੰ ਵੀਡੀਓ ਪਾ ਰਿਹਾ ਤੇਰਾ ਵਿਊਜ਼ ਆ ਰਹੇ ਨੇ 40,000, ਸਬਸਕ੍ਰਾਈਬਰ ਨੇ ਤੇਰੇ 10,00,000, 1,000,000, 10,00,000 ਸਬਸਕ੍ਰਾਈਬਰ ਨੇ, ਵਿਊਜ਼ 40,000 ਕਿਉਂ ਆ ਰਹੇ ਨੇ, 10,00,000 ਕਿਉਂ ਨਹੀਂ ਆਉਂਦੇ, ਚਲੋ 5 ਹੀ ਆ ਜਾਣ ਕਿਉਂ ਨਹੀਂ ਆਉਂਦੇ, ਅੱਛਾ ਤੁਹਾਡਾ ਚੈਨਲ ਤੇ ਕਿੰਨੇ ਸਬਸਕ੍ਰਾਈਬਰ ਨੇ, 30,000, ਤੁਹਾਡੀ ਵੀਡੀਓ ਦੇ ਵਿਊਜ਼ ਕਿੰਨੇ ਆਉਂਦੇ ਨੇ, 70,000 ਕਿੱਥੋਂ ਆ ਜਾਂਦੇ, ਉਹਦੇ ਸਬਸਕ੍ਰਾਈਬਰ ਹੀ ਨਹੀਂ ਗੇ, ਲਿਹਾਜ਼ਾ ਪੈਸੇ ਤੁਹਾਨੂੰ ਦੇਣੇ ਨੇ ਵਾਚ ਨੇ, ਵਾਚ ਟਾਈਮ ਨੇ, ਸਬਸਕ੍ਰਾਈਬਰ ਨੇ ਪੈਸੇ ਨਹੀਂ ਦੇਣੇ ਤੁਹਾਨੂੰ, ਸਬਸਕ੍ਰਾਈਬ ਹੋਣ ਨੇ ਪੈਸੇ ਨਹੀਂ ਦੇਣੇ, ਪੈਸੇ ਵਾਚ ਟਾਈਮ ਨੇ ਦੇਣੇ ਨੇ, ਜਿੰਨਾ ਲੋਕ ਹੁਣ ਵੇਖ ਰਹੇ ਨੇ ਨਾ, ਉਹ ਵੇਖ ਰਹੇ ਨੇ ਵਿੱਚ ਕਮਰਸ਼ੀਅਲ ਚੱਲ ਰਹੀ ਆ, ਠੀਕ ਹੈ ਨਾ, ਉਹ ਉਹਦੇ ਪੈਸੇ ਤੁਹਾਨੂੰ ਮਿਲਣੇ, ਉਸਤਾਦ ਜੀ ਇੱਕ ਸਾਲ ਮਾਫੀ ਨਾਲ, ਸਾਨੂੰ ਸਬਸਕ੍ਰਾਈਬਰ ਇਸ ਲਈ ਨਹੀਂ ਚਾਹੀਦੇ ਕਿ ਸਾਨੂੰ ਪੈਸੇ, ਸਾਨੂੰ ਚਾਹੀਦੀ ਉਹ ਫੈਮਿਲੀ ਬਣੀ ਸੀ ਇੱਕ, ਜਿਵੇਂ ਤੁਹਾਡੀ, ਹਾਂ ਗੱਲ ਇਹ ਹੈ ਕਿ ਦੇਖੋ ਇਹਨਾਂ ਦੇ ਚੈਨਲ ਤੇ ਇੱਕ ਚੱਲ ਰਿਹਾ ਸਿਲਸਿਲਾ ਕਿ ਜਨਾਬ 1,00,000 ਵਿਊਜ਼ ਨੇ, 80,000 ਵਿਊਜ਼ ਨੇ, 30,000 ਸਬਸਕ੍ਰਾਈਬਰ ਨੇ, ਉਹ ਜਿਹੜੇ 50,000 ਦੂਜੇ ਨੇ ਉਹ ਯਾਰ ਉਹ ਵੀ ਸਬਸਕ੍ਰਾਈਬ ਕਰ ਦਿਓ, ਪਰ ਲਾਨਤ ਭੇਜੋ, ਤੁਸੀਂ ਇੰਜ ਕਰੋ ਮਗਰੋਂ ਲਾਓ, ਤੁਸੀਂ ਕਿਹੜੇ ਜੀ, ਤੁਸੀਂ ਗੱਲ ਕਰਨ ਡੇ ਸੀ ਕਿ ਮੈਂ ਕੋਈ ਬਿਜ਼ਨਸ ਕਾਰੋਬਾਰ ਇਹ ਗੱਲ ਕਰ, ਹਾਂ ਉਹ ਮੈਂ ਬਿਜ਼ਨਸ ਉਹਨੇ ਵਿੱਚ ਪੰਗਾ ਪਾ ਲਿਆ ਆਪਣੇ ਸਬਸਕ੍ਰਾਈਬਰ ਦਾ, ਅੱਛਾ ਕਾਰੋਬਾਰ ਉਹ ਮੈਂ ਕਿਸ ਤਰ੍ਹਾਂ ਦਾ ਕਰ ਰਿਹਾ ਕਿ ਜਿਹਦੇ ਚ ਨਾ ਅਸੀਂ ਮਤਲਬ ਮੈਂ ਸਜਾਦ ਜਾਨੀ ਮਾਰਟ
ਬਣਾ ਰਿਹਾ ਜਿੱਦਾਂ ਮੈਂ ਅਚਾਰ ਸ਼ੈਂਪੂ ਸ਼ਹਿਦ ਨਾ ਉਹਦੇ ਹੁਣ ਇੱਕ ਨੰਬਰ ਚੱਲਦਾ ਨਾ ਤੇ ਤੁਸੀਂ ਉਹਦੇ ਤੇ ਫੋਨ ਕਰਦੇ ਹੋ ਤੇ ਤੁਸੀਂ ਅਚਾਰ ਮੰਗਾਇਆ ਨੀ ਤੁਸੀਂ ਐਰ ਕੀ ਇਹ ਮੈਂ ਤੁਹਾਨੂੰ ਦੱਸ ਰਿਹਾ ਹੈ ਹੀ ਨੀ ਗਾ ਮੰਗਾਉਣ ਕਿੱਥੋਂ ਹੈ ਥੋੜਾ ਜਿਹਾ ਕਿੰਨਾ ਮੈਂ 2000 ਕਿਲੋ ਪਾਇਆ ਸੀ ਅਚਾਰ ਖਾਣਾ ਜਿਹਨੇ ਨਹੀਂ ਨਾ ਖਾਦਾ ਖਾ ਕੇ ਦੇਖਣਾ ਇੱਕ ਵਾਰੀ ਤੇ ਖਾ ਲੋ ਉਹ ਇੱਕ ਵਾਰੀ ਮੰਗਾ ਕੇ ਖਾ ਲੋ ਅੱਗੋ ਸਾਡਾ ਅਚਾਰ ਆਪ ਹੀ ਤੁਹਾਨੂੰ ਮਜਬੂਰ ਕਰ ਦੇਗਾ ਦੁਬਾਰਾ ਨੀ ਮੈਂ ਕਹਿਣਾ ਬਸ ਵੇਖ ਲੈਣ ਜੀ ਬਿਜ਼ਨਸ ਦੀ ਗੱਲ ਹੋ ਰਹੀ ਹਾਂ ਹਾਂ ਬਿਜ਼ਨਸ ਕਰਨਾ ਉਹ ਮੈਂ ਹੁਣ ਬਣਾ ਰਿਹਾ ਮਾਰਟ ਸਜਾ ਜਾਨੀ ਮਾਰਟ ਆਨਲਾਈਨ ਵੈਬਸਾਈਟ ਪੂਰੀ ਮਾਰਟ 2 ਸਜਾ ਜਾਨੀ ਮਾਰਟ 2 ਉਹ ਪਾਰਟ 2 ਹੁੰਦਾ ਵਾ ਸਜਾ ਜਾਨੀ ਮਾਰਟ ਵੈਬਸਾਈਟ ਪੂਰੀ ਨਿਜ਼ਾਮ ਉੱਥੇ ਤੁਹਾਨੂੰ ਜੁੱਤੀਆਂ ਕੱਪੜਾ ਸ਼ੂਜ ਜੈਂਟਸ ਲੇਡੀਜ਼ ਬੈਗ ਪਰਸ ਐਂਪੂ ਸ਼ੈਂਪੂ ਸ਼ਹਿਦ ਅਚਾਰ ਸ਼ੈਂਪੂ ਸ਼ਹਿਦ ਅਚਾਰ ਉਸਤਾਦ ਜੀ ਇੱਕ ਮਿੰਟ ਉਸਤਾਦ ਜੀ ਮੈਂ ਚਟਣੀ ਦਾ ਸ਼ੁਰੂ ਕਰਨਾ ਇਮਲੀ ਆਲੂ ਬੁਖਾਰੇ ਦੀ ਚਟਣੀ ਇਮਲੀ ਉਹ ਮੈਂ ਕਰਨਾ ਸਾਰਾ ਉਸਤਾਦ ਜੀ ਤੁਸੀਂ ਕਾਹਤੋਂ ਕਰਨਾ ਸਾਰਾ ਕੁਝ ਤੁਸੀਂ ਕਰਨਾ ਤੂੰ ਆਪਣੇ ਚੈਨਲ ਤੇ ਵੇਚ ਲੈ ਲੈਣਾ ਉਸਤਾਦ ਜੀ ਨਹੀਂ ਮੈਂ ਇੱਥੇ ਤੁਹਾਡੇ ਉਹ ਫਿਰ ਤੂੰ ਠੀਕ ਹੈ ਜੇ ਮੈਨੂੰ ਪਸੰਦ ਆਈ ਮੈਂ ਤੇਰੇ ਕੋਲ ਪਰਚੇਸ ਕਰ ਲਾਂਗਾ ਮੈਂ ਆਪਣੀ ਵੈਬਸਾਈਟ ਤੇ ਨਹੀਂ ਪਰਚੇਸ ਮੈਂ ਤੁਹਾਨੂੰ ਵੇਚਣ ਨਹੀਂ ਦੇਣੀ ਮੈਂ ਤੁਹਾਨੂੰ ਉਂਝ ਦਊਂਗਾ ਉਂਝ ਦੇ ਦੀ ਤੁਸੀਂ ਮਾਰਟ ਜਿਹੜਾ ਹੁੰਦਾ ਨਾ ਭਾਈ ਮੈਂ ਆਪਣੀ ਪ੍ਰੋਡਕਟ ਦੇਣੀ ਹੈ ਤੇ ਮੈਂ ਤੁਹਾਨੂੰ ਉਹਦਾ ਬਿੱਲ ਵੀ ਦੇਣਾ ਹਾਂਜੀ ਉਹ ਬਿੱਲ ਕਾਹਤੋਂ ਮੈਂ ਦੇਣਾ ਹੁੰਦਾ ਵਾ ਯਾਰ ਮੈਂ ਮਾਰਟ ਬਣਾਉਣਾ ਨਾ ਮੈਂ ਖਰੀਦਦਾਰੀ ਵੀ ਕਰਨੀ ਆ ਉਹ ਮੈਂ ਤੇਰੇ ਕੋਲ ਸੌਦਾ ਲੈ ਲਵਾਂ ਉਹਦੇ ਕੋਲ ਲੈ ਲਵਾਂ ਉਹਦੇ ਕੋਲ ਲੈ ਲਵਾਂ ਇਹ ਮੇਰੀ ਸਿਰ ਪੀੜਾ ਠੀਕ ਹੈ ਜੀ ਔਰ ਇੱਕ ਮੈਂ ਤੁਹਾਨੂੰ ਗੱਲ ਦੱਸ ਦਿਆਂ ਇਹਦੇ ਉੱਪਰ ਸ਼ਹਿਦ ਜੁੱਤੀਆਂ ਅਚਾਰ ਸਰ ਜੀ ਕੰਬੀਨੇਸ਼ਨ ਪਰਸ ਯਾਰ ਤੈਨੂੰ ਕੀ ਤਕਲੀਫ ਆ ਸ਼ਹਿਦ ਜੁੱਤੀਆਂ ਪਰਸ ਤੇ ਮਜੂਨ ਯਾਰ ਚੀਜ਼ ਹਰ ਉਹ ਹੋਏਗੀ ਉਹਦੇ ਤੇ ਜਿਹੜੀ ਫਾਈਨਲ ਹੋਏਗੀ ਫਾਈਨਲ ਕੁਆਲਿਟੀ ਵੱਲੋਂ ਮੈਂ ਦੁਕਾਨਦਾਰੀ ਨਹੀਂ ਬਣਾਉਣੀ ਵੀ ਉਹਦੇ ਕੋਲ ਵੀ ਲੈ ਲਿਆ ਉਹਦੇ ਕੋਲ ਲੈ ਕੇ ਦੁਕਾਨ ਪਰ ਨਹੀਂ ਚੀਜ਼ ਉਹਦੇ ਤੇ ਹੋਏਗੀ ਭਾਵੇਂ ਥੋੜੀਆਂ ਚੀਜ਼ਾਂ ਹੋਣ 8-10 ਪ੍ਰੋਡਕਟਸ ਹੋਣ ਲੇਕਿਨ ਚੀਜ਼ ਹੋਏਗੀ ਜਿਹੜੀ ਫਾਈਨਲ ਹੋਏਗੀ ਫਾਈਨਲ ਹੋਏਗੀ ਜੁੱਤੀ ਮੈਂ ਬਣਵਾਈ ਆ ਸ਼ੂਜ਼ ਜੈਂਟ ਸ਼ੂਜ਼ ਜੈਂਟ ਸ਼ੂਜ਼ ਬਣਵਾਏ ਨੇ ਆਪ ਡਿਜ਼ਾਈਨ ਸਾਰੇ ਸਿਲੈਕਟ ਕਰਕੇ ਉਹਨੂੰ ਦੱਸ ਕੇ ਕਿਹਦੇ 'ਚ ਇੱਦਾਂ ਉਹ ਤੁਸੀਂ ਜੋੜਾ ਮੰਗਵਾਉਣੇ ਨੇ ਜੋੜੇ ਤੁਸੀਂ ਪਾ ਕੇ ਇੱਕ ਤਾਂ ਤੁਸੀਂ ਅੱਗੋਂ ਮੈਨੂੰ ਕਮੈਂਟਸ ਨਹੀਂ ਕਰਦੇ ਤੁਸੀਂ ਅਚਾਰ ਖਾਧਾ ਨਾ ਜਿਨ੍ਹਾਂ ਨੇ ਇੰਨੇ ਲੋਕਾਂ ਨੇ ਖਾਧਾ ਉਹ ਅੱਗੋਂ ਮੈਨੂੰ ਕੋਈ ਵੀਡੀਓ ਨਹੀਂ ਭੇਜਦੇ ਮੈਂ ਪਿੰਟ ਪਿੰਟ ਮਾਰ ਗਿਆ ਯਾਰ ਵੀਡੀਓ ਬਣਾ ਕੇ ਉਸ ਨੰਬਰ ਤੇ ਸੈਂਡ ਕਰ ਦਿਆ ਕਰੋ ਤੁਹਾਨੂੰ ਕਿੱਦਾਂ ਦਾ ਲੱਗਾ ਅਸੀਂ ਇੱਥੇ ਚਲਾ ਦਿਆ ਕਰੀਏ 2-4 ਰੈਫਰੈਂਸ ਉਹ ਵੀ ਨਹੀਂ ਕਰਦੇ ਤੁਸੀਂ ਖਾਈ ਜਾਂਦੇ ਬਸ ਅਸੀਂ ਇੰਨੀ ਮਸ਼ਹੂਰੀ ਵੀ ਕੀਤੀ ਆਹੋ ਕੱਖ ਵੀ ਨਹੀਂ ਖੈਰ ਉਹ ਤੁਸੀਂ ਉਹਦੇ ਤੇ ਤੁਸੀਂ ਵਿਜ਼ਿਟ ਕਰਨਾ ਮੈਂ ਸਪੋਰਟਸ ਦਾ ਸਮਾਨ ਵਿੱਚ ਭੇਜਿਆ ਕਰਨਾ ਮੇਰੇ ਤੋਂ ਬਾਅਦ ਵੀ ਬਿਜ਼ਨਸ ਚੱਲਦਾ ਰਹੇ ਸਮਝ ਆਈ ਨਾ ਇਹ ਉਹ ਉਸ ਤੋਂ ਅੱਛਾ ਜੀ ਅੱਲਾ ਜ਼ਿੰਦਗੀ ਕਰੇ ਇਹ ਹੋ ਗਈਆਂ ਦੋ ਚੀਜ਼ਾਂ ਦੋ ਗੱਲਾਂ ਹੋਈਆਂ ਤੀਸਰੀ ਗੱਲ ਨਾਜ਼ਰੀਨ ਇਹ ਸਭ ਤੋਂ ਅਹਿਮ ਗੱਲ ਆ ਜਿੱਦਣ ਮੈਂ ਮਰ ਜਾਵਾਂ ਅੱਛਾ ਆਹ ਜਿਹੜੀ ਗੱਲ ਨਾ ਮੇਰੇ ਨਾਲ ਕਿਸੇ ਨੇ ਨਹੀਂ ਕਰਨੀ ਇਹ ਡਰਾਮੇਬਾਜ਼ੀ ਨਹੀਂ ਕਰਨੀ ਅਗਰ ਮੈਂ ਅੱਜ ਕੱਲ ਸਾਲ ਨੂੰ 5 ਸਾਲ ਨੂੰ 10-20-30-50-100 ਕਰੋੜ-ਅਰਬ ਸਾਲਾਂ ਬਾਅਦ ਵੀ ਮਰ ਜਾਵਾਂ ਹੁਣ ਠੀਕ ਆ ਤੇ ਮਰਨਾ ਤੇ ਹੈਗਾ ਹੀ ਆ ਨਾ ਮੈਂ ਠੀਕ ਆ ਜੀ ਸੱਚ ਮੇਰੇ ਲੌਂਗਟੇ ਖੜੇ ਹੋ ਗਏ ਅੱਲਾ ਦੀ ਕਿਸੇ ਲੌਂਗਟੇ ਮੇਰੇ ਲੌਂਗਟੇ ਖੜੇ ਹੋ ਗਏ ਬਈ ਰੌਂਗਟੇ ਹੁੰਦਾ ਰੌਂਗਟੇ ਰੌਂਗਟੇ ਐਵੇਂ ਲੌਂਗਟੇ ਮੇਰੇ ਦੂਰੋਂ ਦੂਰੋਂ ਵੇਖਦਾ ਆਈ ਵੇ ਮੇਰੇ ਲੌਂਗਟੇ ਗਵਾਚੇ ਲਓ ਜੀ ਮੈਂ ਜਦੋਂ ਮਰ ਜਾਵਾਂ ਇੱਕ ਰਿਕੁਐਸਟ ਆ ਬਸ ਭਾਵੇਂ ਦੂਜੇ ਸ਼ਹਿਰ 'ਚ ਆਉਣਾ ਪਵੇ ਦੂਜੇ ਮੁਲਕ 'ਚ ਆਉਣਾ ਪਵੇ ਪੂਰੀ ਕੋਸ਼ਿਸ਼ ਕਰਨੀ ਆ ਮੇਰੇ ਜਨਾਜ਼ੇ 'ਤੇ ਜ਼ਰੂਰ ਆਉਣਾ ਯਾਰ ਤੁਹਾਡੀ ਮਿਹਰਬਾਨੀ ਆ ਫੋਨ ਆ ਗਿਆ ਜਨਾਜ਼ੇ ਦਾ ਇੱਕ ਬੰਦਾ ਆ ਰਿਹਾ ਸ਼ੇਖਪੁਰੇ ਟੁਰਿਆ ਅੱਛਾ ਮੇਰੇ ਜਨਾਜ਼ੇ 'ਤੇ ਇਹ ਮੈਂ ਸੱਚੀ ਮੁੱਚੀ ਗੱਲ ਕਰ ਰਿਹਾ ਮਜ਼ਾਕ ਨਹੀਂ ਕਰ ਰਿਹਾ ਕਿ ਜਦੋਂ ਮੈਂ ਜਿੱਦਣ ਮੈਂ ਮਰ ਜਾਣਾ ਮੇਰੇ ਜਨਾਜ਼ੇ 'ਤੇ ਜ਼ਰੂਰ ਆਉਣਾ ਬਰੱਸ਼ ਪਾ ਦੇਣਾ ਇੰਨੀ ਕੁ ਦੁਆ ਕਰਨਾ ਕਿ ਮੇਰੇ ਸਾਰੇ ਧੋਤੇ ਧੁੱਤੇ ਜਾਣ ਨਿਜ਼ਾਮ ਕਿਉਂਕਿ ਉਹ ਬਹੁਤ ਜ਼ਿਆਦਾ ਨੇ ਅੱਲਾ ਪਾਕ ਅਤੇ ਉਹ ਇਹ ਯਾਦ ਰੱਖਣਾ ਇਹ ਗੱਲ ਠੀਕ ਹੈ ਨਾ ਅਤੇ ਫੈਸਲ ਵਾਰੀ ਭਾਵੇਂ ਮਤਲਬ ਕੋਈ ਗੱਲ ਨਹੀਂ ਅਗਰ ਤੁਸੀਂ ਕਿਤੇ ਕੰਮ ਗਏ ਹੋ ਉੱਥੋਂ ਵੀ ਤੁਸੀਂ ਦੁਆ ਕਰ ਸਕਦੇ ਹੋ ਲੋਕ ਕੋਈ ਇਸ਼ੂ ਨਹੀਂ ਠੀਕ ਆ ਜੀ ਸਾਡੇ 'ਚੋਂ ਹਾਂ ਮੇਰਾ ਭਾਈ ਇਹਨਾਂ ਦਾ ਮੈਨੂੰ ਪਤਾ ਨਹੀਂ ਮੈਂ ਜਿੱਦਣ ਮਰਾਂ ਨਾ ਮੇਰੇ ਜਨਾਜ਼ੇ 'ਤੇ ਜ਼ਰੂਰ ਆਉਣਾ ਔਰ ਪਤਾ ਲੱਗੇ ਕਿ ਯਾਰ ਇਹ ਨਹੀਂ ਵੇਖਣਾ ਕਿ ਅਸੀਂ ਲਾਹੌਰ ਹਾਂ ਅਸੀਂ ਕਰਾਚੀ ਹਾਂ ਅਸੀਂ ਮੁਲਤਾਨ ਹਾਂ ਤੁਸੀਂ ਇਹੀ ਸਮਝਣਾ ਕਿ ਤੁਹਾਡੇ ਖਾਨਦਾਨ ਦਾ ਇੱਕ ਫਰਦ
अलग हो गया तो असं जाना बस ठीक है जी। ए तीन गल् बस अपना बहुत ख्याल रखना, अगला प्रोग्राम हम असं करा चीज। मैं भी एक गल करनी सी जी कि बहुत ज्यादा ना इंपोर्टेंट गल है क्योंकि उस्ताद जी दी भी गल्लां कई हद तक ठीक है ने, लेकिन मैं जी गल करनी है कि पूरी दुनिया के लोग सारे लोग चांद नू चंदा मामू कहते हैं, चंदा पापा गया करो मामू कहते ने यार चंदा पापा कह लो, मामू जरा ना मामू लफ्ज मामा दो वारी मां कहो फिर मामा पांदा एफ्टनेस आ मिठास आ अबे चो नहीं है बस जूत भी फेर दिंदा औरत ने भरा बनाया तेन की तकलीफ जे तेरी औरत दा मामा तेरी औरत दे बच्चियां दा मामा तेरा की लगा चंद तू साला मामू कह लिया कर लो जी। लेकिन उस्ताद जी अल्लाह जिंदगी करे ताड़ी रहदी दुनिया तक, मेरी दुआ है मैं अपनी अम्मी वास्ते ते ताड़े वास्ते फिर हद दुआ करना ते मेरे उस्ताद वास्ते दुआ करे सर दुआ कर जिंदगी दी सेहतमंद अल्लाह पाक ते अब्बा अबू अबू नहीं आए विचार की उस्ताद जी वो ते अल्लाह नु प्यारे हो गए ने ना जेडे है ने मैं उन्हां दी गल करन दिया। अच्छा तुहानू कन्फर्म अच्छा अबू तेरे अल्लाह नु प्यारे हो गए आ तू सानू बुरा होई जा रहा। नहीं नहीं उस्ताद जी मैं जैन मैं मेरी कम तक मैं एक विषय कि मेरे को यार बर्दाश्त नहीं होना, एक मेरी माँ एक मेरा उस्ताद मेरे तो पहले ना जान की दी विश हुंदी आ के भी मेरा प्यो माँ मर जाए तो मैं बर्दाश्त कर लांगा। मैं की दी है उस्ताद जी मैं कह रहा हूँ कि मेरे तो पहले ना जान है मेरा कह रहा वक्त। लो मैं तुहानू एक तुसी सुनी होएगी गल मैं तुहानू डेफिनेशन जरा दस दिना कहिंदे ने सुनिया होएगा वक्त सब तो वड्डा मरहम आ वक्त तो वड्डी दवाई कोई नहीं क्यों कहने पता तुहानू किदा कहने जो मैनू पता लगा डॉक्टर ने कहा सॉरी जी आपके वालिद साहब अल्लाह को प्यारे हो गए ए टाइम एक बहुत सारे लोगों की जिंदगी आया होगा मेरी भी आया उस टाइम वो जरा दुख आ दुनिया की कड़ी मैडिसन ता दूर कर सकती दसो मैडिसन कोई दवाई ऐसी पढ़ाई किसी ने क्या लो जो तुम पता लगे भरा बुढ़ी बेटा बाप मर गया तुसी गोली खा लेनी है तुम पता नहीं लगेगा मरिया कि नहीं है कि कोई नहीं है कोई दवाई कोई टीका है। अच्छा वो टाइम हुण वक्त सब तो वड्डा मरहम किदां वा उतो सैकंड लम्हे चलने शुरू हो गए यानी बाप फौत हो गया उस तो बाद सैकंड अगे चलना शुरू हो गए यानी वह पास्ट जाना शुरू हो गया वाला साहब की डैथ के फौत हो गए फिर वह फौत हो गए सी फौत हो चुके ने ਇਹ ਚੱਕਰ ਸ਼ੁਰੂ ਹੋ ਗਿਆ ਸੈਕਿੰਡ ਚੱਲਣੇ ਸ਼ੁਰੂ ਹੋ ਗਏ ਹੁਣ ਜਿਉਂ ਜਿਉਂ ਸੈਕਿੰਡ ਚੱਲੀ ਜਾ ਰਹੇ ਨੇ ਤਿਉਂ ਤੇ ਤੈਨੂੰ ਆਰਾਮ ਆਏਗਾ ਬਿਲਕੁਲ ਠੀਕ ਬਿਲਕੁਲ ਕਿਸ ਤਰ੍ਹਾਂ ਉਸ ਟਾਈਮ ਤੇਰੇ ਚੀਖ ਚਾੜੇ ਨੇ ਸਾਂਭੇ ਜਾਣੇ ਜਿੱਦਾਂ ਮੈਂ ਜਦੋਂ ਮੈਨੂੰ ਨੈਸ਼ਨਲ ਹਸਪੀਟਲ ਫੈਸਲਾਬਾਦ 'ਚ ਤੇ ਉੱਥੇ ਜਦੋਂ ਡਾਕਟਰ ਨੇ ਕਿਹਾ ਤੇ ਮੈਂ ਮਹਿਰਾਨ ਗੱਡੀ ਸੀ ਸਾਡੇ ਕੋਲ ਮੈਂ ਆ ਕੇ ਉਹਦੀ ਬੈਕ ਸੀਟ ਤੇ ਬਹਿ ਕੇ ਉੱਚੀ ਉੱਚੀ ਰੋਣ ਲੱਗ ਪਿਆ ਉਹ ਮੈਂ ਰੋਣਾ ਚੁੱਪ ਕਰ ਗਿਆ ਉਹ ਮੈਂ ਇੱਕ ਮਿੰਟ ਰੋਇਆ ਦੋ ਮਿੰਟ ਤਿੰਨ ਮਿੰਟ ਰੋਇਆ चुप करके बाहर निकल गया। उस तो बाद मैं बेजान टैप हो गया उस तो बाद टाइम लंघना शुरू हो गया घंटा दो घंटे चार घंटे मैयत घर आई दफनाता अगले दिन सुबह चढ़ी तो कुछ मैं हूँ रो नहीं रहा उदों रो रहा जो कोई आके गले लाता उदों नॉर्मल मैं ठीक कर रहा उस तो अगला दिन लंघिया हूँ कौन कौन जा रहा है कौन ठीक कर रहा वक्त वक्त लंघी जा रहा मरहम किया जाता वक्त को क्यों अगला दिन लंघिया मैं थोड़ा थोड़ा बिच किसी गलते इंज या मैं कोई तीसरे दिन मेरे अबे अबे का कोई अफसोस करना आया था मैं उन्होंने थोड़ा जहा समाइल कर सर कैसे हैं आप
थोड़ी स्माइल आने लग गई तीजे दिन माड़ी माड़ी ठीक है चलो तीजे दिन ही चौथे पंजे छेवें दिन आ जाती है उस तो बाद हफ्ता लंघ गया लोग अपने अपने घर चले गए उस तो बाद 15 दिन लंघ गए महीना लंघ गया मैं वापस अपने काम से चल जान लग गया रूटीन चलन लग पी 2 महीने लंघ गए 3 महीने लंघ गए 6 महीने बाद सजाद जनी साहब ओही कॉमेडी कर रहे ने ओही जुगता मार रहे ने ओही सारा कुछ साल बाद किन्ने आराम दिता वक्त ने इस तो कहा जाता है कि वक्त तो वड्डा मरहम कोई नहीं है कोई डॉक्टर कोई दुनिया का कीम कोई बंदा कोई मेडिसन कोई टीका इंजेक्शन क्रीम तानू उस टाइम आराम नहीं दे सकती वक्त आराम दिंदा ज्यो ज्यो वक्त लंघी जा रहा तानू आराम आई जा रहा और जो उस तो बाद मेरा भी नहीं है गए तेरे वारा साहब नहीं गए तेरे नहीं असि सारी जड़ी इतने शुगर मेला कर सुबह बैठे डिस्कस कर रहे एक जानते शेर सुनाया सी राहत तंदूरी साहब का हाँ मुहर्रम दे वाले अच्छा एक मैं मुहर्रम दे वाले ना भी जिदा शुरू हो असि एक जगह बैठे सा ते याद कर रहे सा जरा मुहर्रम दे वाले ना वाक्य होया उन्हें डिस्कस कर रहे सा ते मैं एक मेनू राशद अरफ साहब का शेर याद आ गया राशद अरफ साहब जेडे मेरे चैनल ते सी अल्लाह उन्होंने अनुग्रह के रहमत करे उन्होंने एक शेर सी के ये किसने कह दिया कि हमारी है करबला एक तबका भी सिर्फ साड़ी जैले तशियां दी है जी बाकी किसी ने एक मिसाल दे रहे हैं उन्होंने मेन मकसद इस ये किसने कह दिया कि हमारी है करबला हक बात तुम करो तो तुम्हारी है करबला हक बात तुम करो तो तुम्हारी है करबला राशिद फिर सुबह इन्हें मैंने एक जिंदगी की इस तरह गल की इन्हें कहा साहब जी मैं ना कोई ऐसा काम नहीं करना जिस जान जान का नुकसान हो गए जिदा कि इन्हें दसिया जी कि मेरे दादा जी बिजली का काम करते थे असल चो रात साढ़े दोस्त ने यासिन साहब उस उन्होंने वाला साहब सप्पा का काम करते यासिन सुलेमान सप्पाला मशहूर सी फिर अगो यासिन सप्पाला वो अपने बाप का दस रहे कि मेरे बाप की डैथ भी एक सप्प की वजह तो हुई सप्प की वजह तो डैथ हुई उतो इन्हें कहता कि लो जी मेरे भी दादा जी बिजली का काम करते तो वह भी एक पैप त कड रहे तो पैप उपरों तारना लग गया ते अगों मेरे मेरे मामे दी भी उदों होई ते मैं साहब जी कोई ऐसा काम नहीं करना जिदे विच ना मेरी जान जावे ते मैं एक शेर राहत तंदूरी साहब दा सुनाया उन्होंने ऐसे टॉपिक ते एक शेर आ के ये हादसा तो एक दिन गुजरने वाला था कि मैं ऐसा काम कोई नहीं करना कि मैं मरना जावा कि ना कर फिर भी वो कहते ने कि ये हादसा तो एक दिन गुजरने वाला था मैं बच भी जाता तो एक रोज मरने वाला लफज हो सकता मैं याद नहीं हो सकता ये हादसा तो एक दिन इस तरह कुछ और हो गए लेकिन मकसद ये हादसा तो एक दिन गुजरने वाला था मैं बच भी जाता अज मैं बच भी जाता मैं बच भी जाता तो एक रोज मरने वाला था ओ ते तू कम ना कर ओ मौत ते पैन है ही लेकिन उस्ताद जी ज्यादातर जेडे लोग जेड़ा काम करदे ने ना ओदे ही नाल ही हादसा होया जिवें एक इलेक्ट्रीशियन उनू करंट पिया कोई मजदूर गोत चढ़िया उतो डिग पिया कोई मिस्त्री नू करंट पै गया मेरे दादा जी गोताखोर सन अच्छा सुबह स्विमिंग पानी जो रात भी पानी दे विच तो एदा ही उनां दी डैथ होई ओदे जी नहीं नहीं ओ घर सीगे ते उनां नू अटैक होया सीगा फैसल भाई असीं सीरियस हो गए पता नहीं कि डुब गए खुर्शीद अत्रे मेनू काम नहीं भुलाता हाँ मेरे जो परदादा सी ना मेरे परदादे दे जो अबू सी उन्होंने गुड्डी वधाउण दा बड़ा शौक सी डोर फिरी उन्होंने डोर वह पाए ना ये सच आ कि जेड़ा तुसी ज्यादा शौक होवे ना तुहाडे मौत दे चांसेस भी ओहदे विच ही हुंदे ने ज्यादा वह कहिंदे जी कि वह सुबह शाम गुड्डी डोर मतलब जिदा वह भाई इंज करके कि जा रहे ने उन्होंने हाथ ही गुड्डी फड़ी कि वो अपनी कितने गुड्डी ना पता नहीं की कोई डोर लपेटी गई या कि लौंदया कुछ होया खैर उन्होंने ए इत्थे डोर फिरी है तो बिल्कुल मतलब कि ना वो खराश तक नहीं आई लोगों ने कहा भी यार बच गए शुक्र करो बच गए उतो घर आए ने थड़ी तो पैर तिलकिया सिर वजा जमीन च मर गए इस तो भाजी है रौला
ਘਰ ਆ ਕੇ ਪੈਰ ਤਿਲਕਿਆ ਤੇ ਥੜੀ ਚ ਸਿਰ ਵੱਜਾ ਤੇ ਫੌਤ ਹੋ ਗਏ। ਫਿਰ ਸਾਰਿਆਂ ਨੇ ਇਹੀ ਕਿਹਾ ਲਓ ਜੀ ਅਸੀਂ ਰੋਕਦੇ ਸੀ ਨਾ ਗੁੱਡੀਆਂ ਡਾਇਆ ਕਰ। ਮੇਰੇ ਤਾਇਆ ਜੀ ਮੋਟਰਸਾਈਕਲ ਬੜੀ ਤੇਜ਼ ਚਲਾਉਂਦੇ ਸੀ, ਉਹਨਾਂ ਨੇ ਭਾਈ 140 ਦੀ ਸਪੀਡ ਤੇ ਮੋਟਰਸਾਈਕਲ ਚਲਾਣੀ। ਉਹ ਜਾ 70-80 ਤੋਂ ਉੱਤੇ ਮੀਟਰ ਹੀ ਨਹੀਂ ਹੁੰਦਾ ਉਹਦਾ, 1-5 ਸੀ ਨਾ। ਮੈਂ ਚੰਗਾ ਰਿਹਾ ਉਹਨਾਂ ਨੇ 140 ਦੀ ਸਪੀਡ ਤੇ ਉਸਤਾਦ ਜੀ ਮੋਟਰਸਾਈਕਲ ਚਲਾਣੀ ਤੇ ਇੱਕ ਦਿਨ ਮੋਟਰਸਾਈਕਲ ਚਲਾਣ ਡੇ ਨੇ, ਰਸਤੇ ਚ ਉਹਨਾਂ ਨੇ ਕਿਤੇ ਆ ਨੀ ਫਰੂਟ ਚਾਟ ਨੇ ਜਿਹੜੀ ਉਹਦੇ ਕੋਲ ਚਾਟ ਖਾਧੀ ਤੇ ਉਹਨੇ ਮਿਰਚ ਜ਼ਿਆਦਾ ਪਾਤੀ ਤੇ ਉਹਨਾਂ ਦੀ ਡੈਥ ਹੋ ਗਈ। ਰੋਡ ਤੇ ਆਏ 140 ਤੇ ਸੀ ਪਿੱਛੋਂ, ਅਸਲ ਰੌਲਾ ਉੱਥੇ ਅਸਲ ਉੱਥੇ ਹੀ ਮਰ ਗਏ ਸੀ ਜਦੋਂ 140 ਤੇ ਗਏ, ਅੱਗੋਂ ਤਾਂ ਸਿਰਫ ਜਾਨ ਨਿਕਲੀ ਚਾਟ ਖਾ ਕੇ। ਕਈਆਂ ਨੇ ਕਿਹਾ ਸੀ ਕਿ ਟਾਇਰ ਨੂੰ ਚਾਟ ਹਜ਼ਮ ਨਹੀਂ ਹੁੰਦੀ, ਨਾਲੇ ਚਾਟ ਚ ਮਿਰਚਾਂ ਜ਼ਿਆਦਾ ਸੀ, ਮੈਨੂੰ ਲੱਗਦਾ ਪਿੱਛੋਂ ਵੀ ਕੋਈ ਮਿਰਚਾਂ ਜ਼ਿਆਦਾ। ਨਹੀਂ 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 140 ਤੇ ਜਦੋਂ 1-5 ਹੁੰਦਾ ਨਾ ਤੁਸੀਂ ਤਕਰੀਬਨ ਸਮਝੋ ਅਸੀਂ ਮਰ ਗਏ। ਉਸ ਤੋਂ ਬਾਅਦ ਉਹ ਕਿਤੇ ਰੁਕ ਕੇ ਉਹਨਾਂ ਨੇ ਚਾਟ ਖਾਧੀ ਹੈ, ਮਾਰੋ ਪਹਿਲੇ ਦੇ ਗਏ ਸੀ। ਠੀਕ ਹੈ ਭਾਜੀ, ਮੇਰੇ ਅੱਬੂ ਨਾ 1-5 ਜਦੋਂ ਚਲਾਉਂਦੇ ਸੀ ਨਾ ਤੇ ਉਹ ਨਾ ਉੱਤੇ ਲੰਮੇ ਪਏ ਹੁੰਦੇ ਸੀ 1-5 ਦੇ, ਆਖਰੀ ਯਾਨੀ ਕਿ ਗੱਡੀ ਸੀਗੀ ਸਾਡੇ ਕੋਲ ਜਿਹੜੀ 1-5 ਸੀਗੀ, ਉਸ ਤੋਂ ਇਲਾਵਾ ਗੱਡੀ ਕਾਰ ਤੇ ਹੈ ਸੀਗੀ। ਉਸਤਾਦ ਜੀ ਉਹ ਚਲਾਉਂਦੇ ਚਲਾਉਂਦੇ ਨਾ ਗੱਡੀ ਦੇ ਲੰਮੇ ਪੈ ਜਾਣਾ ਉਹਨਾਂ ਨੇ ਤੇ ਵੀਲਿੰਗ ਕਰਨੀ ਉਹਨਾਂ ਨੇ ਲੰਮੇ ਪੈ ਕੇ। ਹਾਂ ਪੁੱਠੇ ਲੰਮੇ ਪੈ ਜਾਂਦੇ ਸੀ ਗੱਡੀ ਦੇ ਮੂੰਹ ਉੱਤੇ ਨੂੰ ਕਰਕੇ, ਮਤਲਬ ਪੁੱਠੇ ਕਿੱਦਾਂ ਲੰਮੇ ਪਏ। ਅੱਛਾ ਇੰਜ ਹਾਂ ਚਲੋ ਜੀ, ਹਾਂ ਆ ਲਓ ਫੜੋ ਬੱਤੀ। ਲਓ ਜੀ ਨਾਜ਼ਰੀਨ ਆਪਣਾ ਬਹੁਤ ਖਿਆਲ ਰੱਖਣਾ ਕਿਉਂਕਿ ਬੱਤੀ ਨੂੰ ਘੰਟੇ ਬਾਅਦ ਹੋਣੀ ਹੈ ਤੇ ਅਸੀਂ ਵਾਈਂਡ ਅਪ ਕਰਨਾ ਸੀ। ਆਪਣਾ ਬਹੁਤ ਖਿਆਲ ਰੱਖਣਾ ਤੇ ਤੁਹਾਨੂੰ ਫਿਰ ਬਹੁਤ ਜਲਦ ਮੁਲਾਕਾਤ ਹੋਈ। ਇੱਕ ਜੁਗਤ ਹਨੇਰੇ ਚ ਕਰ ਲਾ ਫਰੀਦ ਭਾਈ ਨੂੰ ਕਰ ਲਾ, ਆਪਣੀ ਮਸ਼ਹੂਰ ਨੂੰ ਕਹਿੰਦੇ ਮੇਰੀਆਂ ਅੱਖਾਂ ਚੱਖਾਂ ਪਾ, ਉਹ ਕਹਿੰਦੀ ਤੂੰ ਕਹਵੇਂ ਤੇ ਮੈਂ ਤੇਰੀ ਜੇਬ ਚ ਪਾ ਦਿੰਦੀ ਅੱਖਾਂ। ਆਹੋ।